कहिंदे हन कि जदों रब दिंदा है तां छप्पड़ पाड़ के दिंदा है, पर जिसनू भी छप्पड़ पाड़ के दिंदा है जाहिर है कि उसके घर खुशियां दी लहरां बहरां हो जांदियां हन। ऐसा ही कुछ होया है बटाला दे रहन वाले श्री सुनील डोगरा जी नाल, जिन्हां नू आस भी नहीं सी। किसी दे कहन ते लॉटरी की टिकट पाई, सवेरे लॉटरी की टिकट पाई अते शाम नू उसे लॉटरी ने उन्हां नू करोड़पति बना दिता। असी मौजूद हाँ बटाला दे धर्मपुरा कलोनी च रहन वाले सुनील डोगरा दे घर दे अंदर। तुसीं देख सकते हो कि घर दे अंदर लोग पहुँच रहे हैं, मुबारकबाद दे रहे हैं, मठियाईयां वंडियां जा रही ने, खुशी मनाई जा रही है। तो कितना कित यह जाहिर है कि जदों इन्नी वड्डी खुशी किसी नू परमात्मा दे दे तो उसके मन के अंदर उसके परिवार के अंदर खुशी जरूर हो जाएगी। साडे नाल मौजूद ने सुनील डोगरा जी, उन्होंने गलबात कर लें। डोगरा साहब, सब तो पहले तो मुबारकबाद। मुबारक सब तो पहले तो यही दसो कि लॉटरी पहला भी कभी पाई सी कि यह पहली बार सी? नहीं, लॉटरी मैं बंपर पाई है, एक दो बारी पाई है, तो बंपर दे विच ते मेरा कोई नहीं निकलिया। तो बस उस तो बाद ये हो गया कि छे छे महीने बाद बंपर आंदा या चार महीने बाद बंपर आंदा, पा ली लत कोई नहीं सी। तो बस इदा ही मैं एक दिन निकल के जा रहा सी किसी काम से, तो कादियां चुंगी की दुकान हैगी है संजय लॉटरी एजेंसी की, उत्थे मैं खलो गया। तो उत्थे बेटा सी खलोता था, तो मैं उन्होंने पूछा पुत्र तेरी दुकान क्यों इन्ने दिन बंद रही? कहिंदा वो इस करके पूछा क्योंकि नाल दे बने एक मोबाइल शॉप सी रिपेयर करांदी, उत्थों मैं मोबाइल रिपेयर करांदा हुंदा सी। ते वो कहन लगा कि अंकल जी मैं ना ठीक नहीं सी। मैं मैंने तो इतों पता लगा कि इतने चली नहीं लॉटरी, तुसीं बंद कर गए। कहिंदा नहीं नहीं मैं बीमार सी तद। तो मैं कहा अच्छा हुण ठीक है? कहिंदा ठीक है। तो मैं अंदर वड़ गया, तो मैं कहा हुण कदों लॉटरी आनी है कोई ये वो? कहिंदा अंकल जी मैं वो ध्यान पै गया छोटी छोटी लॉटरी नाल। मैं कहा कि ये छोटी छोटी डब्बियां जी बनी दियां एडा थद्दियां लाइया। कहिंदा अंकल जी नागालैंड स्टेट की लॉटरी है, ये लॉटरियां होर भी आंदियां, राजश्री भी आंदी, कई आंदियां। चलो असी अनजान सा इस मसले तो, मैं गल गई आई करती। तो मैं कह कहिंदा पा लो। तो मैं किन्ने दी? कहिंदा अंकल जी 150 रुपए की है। मैं उत्ते 6 रुपए लिखा। कहिंदा नहीं सैट मिलना पंजियां दा, पंजी छिका 150। तो मैं कह वो की होएगा? तो किदां लॉटरियां पता नहीं। कहिंदा जे एक नंबर लग गया तो तुहानू 5 गुणा पैसे लगने मिलने, जे 9000 आ गए एक तो तुहानू 45000 मिल जाने, ठीक है। तो जे मतलब कहिंदा कि जे तुहाडी 25 लॉटरियां इक्को नंबर दी आ गईआं तो फिर तुसीं ला लो 2.25 लाख रुपए तुहाडे हाथ च आ जाणा। मैं कहा अच्छा चलो, हर बंदे तांग तो होंदी करोड़ तक दी, ठीक है। तो मैं कहा चल पुत्र पा दे एक। तो कहिंदा ठीक है। उन्हें लॉटरी कार्ड ली, तो मैं कहा मैं पेमेंट ऑनलाइन ट्रांसफर करी, मैं चलिया तो मैंने अकाउंट नंबर दियो। तो कहिंदा तुसीं इत्थों ते आना वा? तो उन्हें कहा बटाले दी है, उन्हें नहीं पता मैं इत्थे रहना। तो मैं कहा नहीं मैं नहीं, तू मैंने अकाउंट नंबर दे। कहिंदा तुसीं मैं भेज देना। उन्हें मेरे को नंबर ले लिया मेरे मोबाइल का। तो घर मैं पहुँचया तो मैं मैसेज आ गया, तो मैं गूगल पे तो उन्होंने 150 ट्रांसफर करता। उन्हें 2 मिनट च मैनू टिकट की कापी सेंड करती। टिकटा मैं जो कापी सेंड की, अंकल जी हम टिकट तुम अपनी लो। तो मैं कहा पुत्र मैं नहीं लैनी टिकटा, तू अपने को रख। इन्हों के बेटे ने कहा संजय लॉटरी एजेंसी संजय साहब ने कि अंकल जी थोड़ी 1 करोड़ रुपए जो लॉटरी निकल आए तो निग तो जेब चुंदा ना, वो मनो आवाज ही निकली। मैं कहा पुत्र कोई गल नहीं, जे 1 करोड़ की लॉटरी निकल आएगी तो तू पुत्र भज चलिया। तो मैं ना बेटे ने कहीं भी तो मैं रिस्क तो मैं 150 का ही है ना। तो नहीं नहीं कहता अंकल जी कोई गल नहीं, जो कुछ भी थोड़ा ही है। फिर जो लॉटरी लग गई 1 करोड़ की, तो सुनेहा किदा तुहाडे तक पहुँचे? सुनेहा मैंने 6:30 बजे संजय साहब ने पिता जी ने इन्हों का फोन आया। ये मैंने कहते भाई साहब कितने अननोन नंबर से, तो अननोन नंबर तो मैं चुकया क्योंकि मैं चुक लैंदा हर नंबर से। मैंने कहते जी मैं इदा इदा तुहानू मिलना। मैं कहा दसो मैं थोड़ा बाहर हैगा तो मैं हले मिल नहीं सकता। कितने जे? मैं अमृतसर है, मैं लोकल ही सी। तो मैंने कहन लगे तुसी की काम करते हो? मैं कहा तुसी दसो किन्ना? कहते तुसी प्रॉपर्टी का काम करते हो? मैं हाँ जी। मैं प्रॉपर्टी सिलसिले मिलना? कहिंदा हाँ जी प्रॉपर्टी सिलसिले मिलना। मैं कहा मैं रात नूं हुण की करांगा? 7:30 बजे 6:30 सवेरे गल करियो। नहीं भाजी तुसी है तो बटाले ही हो, तो तुसी मैं थोड़ा इरीटेट होकर कहा। मैं कहा यार जिथे भी होवां तुसी सवेरे मिलो जो मिलना है। नहीं भाजी तुसी गुस्सा ना करो, मैं संजय लॉटरी एजेंसी तो बोलना संजय। तो मैं उसे टोकया, मैं कहा तुहाडी आवाज़ ही इन्नी नहीं, मैं जितों तुम लॉटरी पाई है मैं उन्होंने फादर बोलना, वो बेटा मेरा, तो थोड़ी ना एक लॉटरी निकली है, तुम विनर हो। मैं कहा किन्ने की निकलाई? मेरे मन च हो गए वो तो वह 9000 तक छाल मारी। मैं कहा 9000 की निकल? कहते फस्ट विनर हो, तो 1 करोड़ रुपया निकलिया।
ਇਹਨਾਂ ਨੇ ਤੁਹਾਨੂੰ ਫੋਨ 'ਤੇ ਦੱਸਿਆ ਕਿ 1 ਕਰੋੜ ਨਿਕਲਿਆ ਅਤੇ ਤੁਹਾਨੂੰ ਤਾਂ ਪਤਾ ਸੀ ਕਿ ਲਾਟਰੀਆਂ ਤੁਹਾਡੀਆਂ ਉਹਨਾਂ ਦੇ ਕੋਲ ਹੀ ਪਈਆਂ ਨੇ ਅਤੇ ਇਹ ਵੀ ਕਹਿੰਦੇ ਨੇ ਕਿ ਜਿਹਦੀ ਕੋਲ ਲਾਟਰੀ ਹੁੰਦੀ ਹੈ ਉਹੀ ਮਾਲਕ ਹੁੰਦਾ ਤੁਹਾਡੇ ਮਨ 'ਚ ਆਇਆ ਨਹੀਂ ਖਿਆਲ ਕਿ ਜਾ ਕੇ ਮੈਂ ਫਟਾਫਟ ਜਾ ਕੇ ਲਾਟਰੀਆਂ ਲੈਵਾਂ ਫਿਰ 1% ਨਹੀਂ ਆਇਆ 1% ਨਹੀਂ ਆਇਆ ਇਹ ਮਿਸਿਜ਼ ਮੇਰੇ ਨਾਲ ਸੀ ਇਹ ਕਹਿੰਦੇ ਲਾਟਰੀਆਂ ਤੁਸੀਂ ਪਾਈ ਦੀ ਹੈ ਮੈਂ ਕਿਹਾ ਮੈਂ ਪਾਈ ਦੀ ਲਾਟਰੀ ਅਤੇ ਦੱਸਿਆ ਨਹੀਂ ਤੁਸੀਂ ਮੈਂ ਕਿਹਾ ਬਸ ਇਹ ਮੈਂ ਗੁੰਮ ਗੱਲ ਅੱਜ ਰੱਖਣੀ ਚਾਹੁੰਦਾ ਹਾਂ ਪਤਾ ਨਹੀਂ ਕਿਉਂ ਅਤੇ ਮੈਂ ਨਹੀਂ ਦੱਸਿਆ ਜਦੋਂ 1 ਕਰੋੜ ਦਾ ਇਨਾਮ ਦਾ ਪਤਾ ਲੱਗਾ ਤਾਂ ਫਸਟ ਰਿਐਕਸ਼ਨ ਕੀ ਸੀ ਤੁਹਾਡਾ ਕੁਛ ਰਿਐਕਸ਼ਨ ਨਹੀਂ ਸੀ ਬਸ ਇੱਕੋ ਰਿਐਕਸ਼ਨ ਸੀ ਮਹਾਰਾਜ ਦੇ ਅੰਦਰੋਂ ਅੰਦਰ ਰੋਣ ਆਇਆ ਕਿ ਤੂੰ ਐਡੀ ਲਾਗੇ ਮੇਰਾ ਬੈਠਾ ਦਾ ਮੇਰੇ ਸੁਣਨ ਲਈ ਬਸ ਇਹ ਮੇਰੇ ਮਨ 'ਚ ਆਇਆ ਅਤੇ ਉਸ ਤੋਂ ਜ਼ਿੰਮੇਵਾਰੀ ਪਰਿਵਾਰ ਦੀ ਬਹੁਤ ਹੁੰਦੀ ਹੈ ਕਹਿੰਦੇ ਜਦੋਂ ਪਰਿਵਾਰ ਦੇ ਵਿੱਚ ਦੇਖਿਆ ਜਾਵੇ ਤਾਂ ਕਾਫੀ ਜ਼ਿੰਮੇਵਾਰੀਆਂ ਹੁੰਦੀਆਂ ਬੱਚਿਆਂ ਦੇ ਤੌਰ 'ਤੇ ਵੀ ਵੈਸੇ ਵੀ ਰਿਸ਼ਤੇਦਾਰੀਆਂ 'ਚ ਵੀ ਤੁਹਾਡੀ ਹੁਣ ਕਿਹੜੀ ਜ਼ਿੰਮੇਵਾਰੀ ਨਿਭ ਚੁੱਕੀ ਹੈ ਅਤੇ ਹਾਲੇ ਨਿਭਾਉਣ ਵਾਲੀ ਦੇਖੋ ਜੀ ਮੇਰੀ ਬੇਟੀ ਆ ਉਹ ਮੈਰਿਡ ਆ ਕੈਨੇਡਾ ਅਤੇ ਇੱਕ ਮੇਰਾ ਬੇਟਾ ਉਹ ਬੇਟਾ ਮੇਰਾ BSc ਨਰਸਿੰਗ ਕਰਦਾ ਪਿਆ ਇਹੋ ਹੀ ਮੇਰੀ ਜ਼ਿੰਮੇਵਾਰੀ ਹੈ ਕੰਮ ਕਾਜ ਕੀ ਆ ਕੰਮ ਕਾਰ ਮੇਰਾ ਪ੍ਰੋਪਰਟੀ ਡੀਲਿੰਗ ਦਾ ਕੰਮ ਜੇ ਅਤੇ ਨਾਲ ਮੈਂ ਸੈਂਡ ਸਪਲਾਇਰ ਹਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਤੁਸੀਂ ਮਤਲਬ ਬੰਪਰ ਜਿਹੜੀਆਂ ਲਾਟਰੀਆਂ ਹੁੰਦੀਆਂ ਤੁਸੀਂ ਪਾਉਂਦੇ ਰਹੇ ਹੋ ਪੰਜਾਬ ਸਟੇਟ ਦੀਆਂ ਪਾਉਂਦੇ ਹੋਵੋਗੇ ਜਦੋਂ ਨਹੀਂ ਸੀ ਨਿਕਲਦੀਆਂ ਤਾਂ ਉਦੋਂ ਫਿਰ ਮਨ 'ਚ ਕੀ ਖਿਆਲ ਆਉਂਦਾ ਸੀ ਕਦੀ ਅਰਦਾਸ ਕੀਤੀ ਸੀ ਪਰਮਾਤਮਾ ਨੂੰ ਕਿ ਪ੍ਰਵਾਹ ਬਾਹਰ ਨਿਕਲੀ ਨਹੀਂ ਅਗਲੀ ਵਾਰੀ ਮੇਰਾ ਨੰਬਰ ਲਗਵਾ ਦੀ ਅਰਦਾਸ ਦੀ ਗੱਲ ਸੁਣ ਲਓ ਬਹੁਤ ਪਹਿਲਾਂ ਮੇਰਾ 5000 ਦਾ ਦੀਵਾਲੀ ਬੰਪਰ ਨਿਕਲਾਇਆ ਅਤੇ ਮੈਂ ਡੀਲਰ ਨੂੰ ਇਹ ਕਿਹਾ ਉਹਨੇ ਮੈਨੂੰ ਡੀਲਰ ਨੇ ਕਿਹਾ ਤੁਹਾਡਾ ਜੀ 5000 ਦਾ ਇਨਾਮ ਨਿਕਲਿਆ ਅਤੇ ਮੈਂ ਕਿਹਾ ਯਾਰ 5000 ਕਹਿੰਦਾ ਉਹ ਕਿੰਨੇ ਲੱਕੀ ਹੋ 7.5 ਲੱਖ ਲਾਟਰੀ ਛਪੀ ਹੈ ਉਹ 'ਚੋਂ 5000 ਤੁਹਾਡੇ ਨਿਕਲਿਆ ਇੰਨੇ ਬੰਦਿਆਂ 'ਚੋਂ ਮੈਂ ਕਿਹਾ ਅੱਛਾ ਮੈਂ ਚੁੱਪ ਹੋ ਗਿਆ ਚਲੋ ਮੈਂ ਆਪਣਾ 5000 ਰੁਪਇਆ ਕੈਸ਼ ਕਰਾ ਲਿਆ 7.5 ਲੱਖ ਲੋਕਾਂ 'ਚ 5000 ਦੀ ਨਿਕਲੀ ਹੁਣ 1 ਕਰੋੜ ਦੀ ਨਿਕਲੀ ਹੁਣ ਫਿਰ ਕਿੰਨਾ ਲੱਕੀ ਮੰਨਦੇ ਆ ਇਹ ਤਾਂ ਦੇਖੋ ਮੈਨੂੰ ਨਹੀਂ ਸੀ ਪਤਾ ਜੀ ਇਹ ਤਾਂ ਉੱਥੋਂ ਪਤਾ ਲੱਗਾ ਜੀ 7 ਕਰੋੜ ਲਾਟਰੀ ਛਪਦੀ ਹੈ ਜੀ ਡੇਲੀ 7 ਕਰੋੜ ਲਾਟਰੀ ਉਹਦੇ ਵਿੱਚੋਂ ਮੇਰਾ 1 ਕਰੋੜ ਦਾ ਨਾਮ ਨਿਕਲਿਆ ਕਿਉਂਕਿ ਜਦੋਂ ਮੈਂ ਆਫਿਸਰ ਨੂੰ ਟਿਕਟ ਜਮ੍ਹਾਂ ਕਰਾਈ ਨਾ ਮੈਂ ਉਹਨੂੰ ਪੁੱਛਿਆ ਉਹਨੇ ਮੇਰੀ ਇੰਟਰਵਿਊ ਲੈਣੀ ਮੈਂ ਵੀ ਉਹਦੀ ਲੈ ਲਈ ਉਹਨੇ ਕਿਹਾ ਕਿ ਸਾਡੀ ਫਰਮ ਘਾਟੇ 'ਚ ਜਾਣ ਡਈ ਹੈ ਕਿਉਂਕਿ ਜਿੰਨੀ ਲਾਟਰੀ ਛਪਦੀ ਹੈ ਉਨੀ ਲਾਟਰੀ ਵਿਕਦੀ ਨਹੀਂ ਅਸੀਂ ਘਾਟੇ 'ਚ ਵੀ ਜਾਂਦੇ ਹਾਂ ਅਸੀਂ ਸਾਰਾ ਹਿਸਾਬ ਸਾਲ ਬਾਅਦ ਕੱਢਦੇ ਹਾਂ ਅਤੇ 7 ਕਰੋੜ 'ਤੇ ਲੱਗ ਗਏ ਸਾਡੀ ਲਾਟਰੀ ਛਪਦੀ ਹੈ ਡੇਲੀ ਇਹ ਫਿਰ ਜਿਹੜੀ ਇਨਾਮੀ ਰਾਸ਼ੀ ਆ ਕਦੋਂ ਤੱਕ ਤੁਹਾਡੇ ਹੱਥ 'ਚ ਆ ਜਾਏਗੀ ਉਹਨਾਂ ਨੇ ਕਿਹਾ ਜੀ ਕਿ ਟਿਕਟ ਸਬਮਿਟ ਕਰਾਉਣ ਤੋਂ ਮਹੀਨੇ ਤੱਕ ਤੁਹਾਡੇ ਅਕਾਊਂਟ 'ਚ ਆ ਜਾਏਗੀ ਜਦੋਂ ਇਹ ਲਾਟਰੀ ਦਾ ਪੈਸਾ ਆਏਗਾ ਤਾਂ ਫਿਰ ਕੀ ਕੁਛ ਸੋਚਿਆ ਕੋਈ ਰੂਪਰੇਖਾ ਬਣਾਈ ਕਿ ਕਿਵੇਂ ਇਹਨੂੰ ਇਸਤੇਮਾਲ ਕਰਨਾ ਜਾਂ ਕਿੱਥੇ ਇਨਵੈਸਟ ਕਰਨਾ ਕਿਉਂਕਿ ਉਮਰ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਹਰ ਬੰਦਾ ਆਪਣਾ ਬੁਢਾਪੇ ਬਾਰੇ ਵੀ ਸੋਚਦਾ ਹੈ ਕਿ ਮੈਂ ਬੁਢਾਪੇ 'ਚ ਸੌਖਾ ਹੋ ਸਕਾਂ ਅਤੇ ਹੁਣ ਤੁਹਾਡੇ ਕੋਲ ਪੈਸਾ ਵੀ ਆਇਆ ਲਾਟਰੀ ਦਾ ਅਤੇ ਕਿਸ ਤਰੀਕੇ ਨਾਲ ਸੋਚਿਆ ਇਹਨੂੰ ਇਨਵੈਸਟ ਕਰਨ ਦਾ ਜਾਂ ਇਹਨੂੰ ਸਾਂਭ ਕੇ ਸਭ ਤੋਂ ਪਹਿਲੀ ਸੋਚ ਤਾਂ ਆ ਜੀ ਆਪਣੇ ਬੱਚੇ ਨੂੰ ਸੈਟਲ ਕਰਨ ਦੀ ਮੈਂ ਇਹਨੂੰ ਬਾਹਰ ਭੇਜਣਾ ਚਾਹੁੰਦਾ ਇਹ ਮੇਰੀ ਨਹੀਂ ਲਾਟਰੀ ਨਿਕਲੀ ਮੇਰੇ ਬੱਚੇ ਦੇ ਫਿਊਚਰ ਨਿਕਲਿਆ ਉਹ ਤਾਂ ਚਲੇ ਗਿਆ ਸਮਝੋ ਇੰਨਾ ਪੈਸਿਆਂ ਨਾਲ ਹੁਣ ਚਲੇ ਜਾਏਗਾ ਉਹ ਤਾਂ ਪਰਮਾਤਮਾ ਨੇ ਜੇ ਤੁਹਾਡੀ ਇੰਨੀ ਕਿਸਮਤ ਜਗਾ ਦਿੱਤੀ ਕਿ ਸਵੇਰੇ ਲਾਟਰੀ ਪਾਈ ਅਤੇ ਸ਼ਾਮ ਨੂੰ ਨਿਕਲ ਆਈ ਅਤੇ ਇਹ ਵੀ ਪੂਰੀ ਹੋ ਜਾਵੇਗੀ ਤੁਹਾਡੀ ਖੁਆਇਸ਼ ਹੋਣੀ ਇਸ ਪੈਸੇ ਨਾਲ ਬਾਕੀ ਜਿਹੜਾ ਬਚਿਆ ਪੈਸਾ ਹੋਏਗਾ ਉਹ ਫਿਰ ਕਿੱਥੇ ਇਨਵੈਸਟ ਹੋਏਗਾ ਉਹ ਦੇਖੋ ਜੀ ਦੇਖਾਂਗਾ ਹਾਲੇ ਤਾਂ ਮੈਂ ਕੋਈ ਸੋਚਿਆ ਨਹੀਂ ਜਿੱਥੇ ਮੈਨੂੰ ਕੋਈ ਚੰਗਾ ਲੱਗੇਗਾ ਮੈਨੂੰ ਆਪਣੇ ਮਨ ਨੂੰ ਜਚੇਗਾ ਵੀ ਇੱਥੇ ਕੁਛ ਮੈਨੂੰ ਪ੍ਰੋਫਿਟ ਹਾਸਲ ਹੋ ਸਕਦਾ ਅਤੇ ਮੈਂ ਇਹਨੂੰ ਕਰਾਂਗਾ ਅਤੇ ਨਹੀਂ ਤਾਂ ਫਿਰ ਮੈਂ ਹਲੇ ਦੇਖਾਂਗਾ 2-4 ਮਹੀਨੇ ਫਿਰ ਲਾਟਰੀ ਤਾਂ ਨਿਕਲ ਆਈ ਪੈਸਾ ਵੀ ਆ ਗਿਆ ਪਰਿਵਾਰ ਵੀ ਸਾਰਾ ਖੁਸ਼ ਹੈ ਪਰ ਜਦੋਂ ਪਰਿਵਾਰ ਨੂੰ ਪਤਾ ਲੱਗੇ ਨਾ ਵੀ ਸਾਡਾ ਬੰਦਾ ਜਾਂ ਮੇਰਾ ਇੱਕ ਘਰ ਵਾਲਾ ਹਸਬੈਂਡ ਜਾਂ ਮੇਰਾ ਬਾਪ ਲਾਟਰੀਆਂ ਪਾਉਂਦਾ ਹੈ ਤਾਂ ਉਹਨਾਂ ਦਾ ਰਿਐਕਸ਼ਨ ਕੋਈ ਵਧੀਆ ਨਹੀਂ ਹੁੰਦਾ ਜਦੋਂ ਇਨਾਮ ਨਿਕਲਿਆ ਤਾਂ ਫਿਰ ਤੁਹਾਡੇ ਪਰਿਵਾਰ ਦੇ ਵਿੱਚੋਂ ਪਤਨੀ ਦਾ ਕਿਸ ਤਰ੍ਹਾਂ ਰਿਐਕਸ਼ਨ ਸੀ ਉਹਨਾਂ ਨੇ ਇਹ ਪੁੱਛਿਆ ਨਹੀਂ ਵੀ ਹਾਏ ਲਾਟਰੀਆਂ ਵੀ ਪਾਉਂਦੇ ਹੋ ਤੁਸੀਂ ਜਾਂ ਲਾਟਰੀਆਂ ਨਿਕਲ ਆਈ ਦੇਖੋ ਮੈਂ ਸਾਂ ਗੱਲ ਇਹਦੇ ਨਾਲ ਮੈਂ ਹਰ ਗੱਲ ਡਿਸਕਸ ਕਰਨਾ ਕੋਈ ਵੀ ਕਿਸੇ ਕਿਸਮ ਦੀ ਵੀ ਕਰਨਾ ਐਤਕਾਂ ਇਹ ਮੈਂ ਚੁੱਪ ਚੁੱਪੀ ਦੇ ਲਾਟਰੀ ਪਾਇਆ ਮੇਰੇ ਮਨ 'ਚ ਇਹ ਸੀ ਇਹਨੇ ਕਹਿਣਾ ਕਿ ਕੰਮ ਨਹੀਂ ਚੱਲਦਾ ਅਤੇ ਤੁਸੀਂ ਦੂਜੇ ਵੀ ਨਹੀਂ ਤੁਰ ਪਏ ਹੋ ਹੈ ਮੈਂ ਚੁੱਪ ਰਿਹਾ ਮੈਂ ਕਿਹਾ ਛੱਡ ਰਿਹਾ ਵਾਜਬ ਹਰ ਪਤਨੀ ਦਾ ਸਵਾਲ ਹੁੰਦਾ ਉਮੀਦ ਮੈਨੂੰ ਹੈ ਨਹੀਂ ਸੀ ਇਹ ਤਾਂ ਉਮੀਦ ਹੀ ਨਹੀਂ ਸੀ ਕਿ ਮੈਂ ਸਵੇਰੇ ਲਾਟਰੀ ਪਾ ਕੇ ਆਇਆ ਸ਼ਾਮ ਨੂੰ ਮੇਰੇ 1 ਕਰੋੜ ਰੁਪਏ ਦੀ ਆਵਾਜ਼ ਆ ਜਾਣੀ ਹੈ ਅਤੇ ਜਦੋਂ ਇਹ ਮੇਰੇ ਨਾਲ ਹੀ ਬੈਠੀ ਸੀ ਜਿੱਥੇ ਗਏ ਸੀ ਉੱਥੇ ਜਦੋਂ ਇਹਨਾਂ ਫੋਨ ਆਇਆ ਅਤੇ ਇਹਨੇ ਮੈਨੂੰ ਇਹੋ ਹੀ ਕੰਨ 'ਚ ਕਿਹਾ ਉੱਥੇ ਸੱਜਣ ਬੈਠੇ ਹੋਰ ਕਹਿੰਦੀ ਤੁਸੀਂ ਸੱਚੀ ਮੁੱਚੀ ਲਾਟਰੀ ਪਾਈ ਹੈ ਮੈਂ ਕਿਹਾ ਮੈਂ ਪਾਈ ਹੈ ਕਹਿੰਦੀ ਅੱਜ ਤੱਕ ਤਾਂ ਗਲਤ ਤੁਸੀਂ ਲੁਕਾਈ ਨਹੀਂ ਇਹ ਕੀ ਕੀਤਾ ਅਤੇ ਮੈਂ ਕਿਹਾ ਚੱਲ ਚੁੱਪ ਕਰ ਹੁਣ ਇੱਥੇ ਰੌਲਾ ਪਏਗਾ ਸੁਨੀਲ ਗਰੋਵਰ ਜੀ ਤਾਂ ਕਾਫੀ ਖੁਸ਼ ਦਿਖਾਈ ਦੇ ਰਹੇ ਨੇ ਡੋਗਰਾ ਸੋਰੀ ਸੁਨੀਲ ਡੋਗਰਾ ਜੀ ਕਾਫੀ ਖੁਸ਼ ਦਿਖਾਈ ਦੇ ਰਹੇ ਨੇ ਪਰਿਵਾਰ 'ਚ ਵੀ ਖੁਸ਼ੀ ਦੀ ਲਹਿਰ ਹੈ ਮਹੀਨੇ ਤੱਕ ਇਨਾਮੀ ਰਾਸ਼ੀ ਵੀ ਇਹਨਾਂ ਦੇ ਹੱਥ 'ਚ ਪਹੁੰਚ ਜਾਵੇਗੀ ਅਤੇ ਰੂਪਰੇਖਾ ਵੀ ਤਿਆਰ ਕਰ ਰੱਖੀ ਹੈ ਕਿਸ ਤਰੀਕੇ ਨਾਲ ਇਸ ਪੈਸੇ ਨੂੰ ਇਨਵੈਸਟ ਕਰਨਾ ਬੇਟਾ BSc ਦੀ ਪੜ੍ਹਾਈ ਕਰ ਰਿਹਾ ਅਤੇ ਇਹਨਾਂ ਦਾ ਸੁਪਨਾ ਹੈ ਕਿ ਉਸ ਨੂੰ ਬਾਹਰ ਭੇਜਣਾ ਬੇਟੀ ਵਿਆਹ ਚੁੱਕੇ ਨੇ ਤੋਂ ਪਹਿਲਾਂ ਹੀ ਬਾਹਰ ਰਹਿੰਦੇ ਨੇ ਪਤਨੀ ਨਾਲ ਵੀ ਗੱਲ ਕਰ ਲੈਂਦੇ ਹਾਂ ਕਹਿੰਦੇ ਨੇ ਕਿ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੇ ਇਹੀ ਕਿਹਾ ਕਿ ਲਾਟਰੀਆਂ ਵੀ ਤੁਸੀਂ ਪਾਉਂਦੇ ਹੋ ਹੁਣ ਤਾਂ ਇਨਾਮ ਨਿਕਲਿਆ ਚਲੋ ਪਹਿਲਾਂ ਦੁੱਖ ਹੋਇਆ ਹੋਏਗਾ ਤੁਹਾਨੂੰ ਕਿ ਲਾਟਰੀਆਂ ਵੀ ਪਾਉਂਦੇ ਨੇ ਹਰ ਪਤਨੀ ਸੋਚਦੀ ਹੈ ਵੀ ਲਾਟਰੀਆਂ ਵਾਲੇ ਪਾਸੇ ਨਾ ਜਾਵੇ ਪਤੀ ਮੇਰਾ ਕਿਉਂਕਿ ਜੂਆ ਕਹਿੰਦੇ ਨੇ ਜੂਆ ਹੀ ਗਿਣਿਆ ਜਾਂਦਾ ਕਿ ਜੂਆ ਸਹੀ ਨਹੀਂ ਹੁੰਦਾ
ਲੋਟਰੀ ਤਾਂ ਇਹਨਾਂ ਨੇ ਕਦੀ ਪਾਈ ਨਹੀਂ, ਕਦੀ ਬੰਪਰ ਹੋਇਆ ਕੋਈ ਦੀਵਾਲੀ ਵਿਸਾਖੀ ਇਹ ਕੁਛ ਪਾਇਆ, ਇਹ ਫਸਟ ਟਾਈਮ ਪਾਈ ਜਿਹੜੀ ਛੋਟੀ ਹੈ ਜਿਹੜੀ ਇਨਾਮ, ਹੁਣ ਇਨਾਮ ਨਿਕਲ ਆਇਆ ਅੱਗੋਂ ਫਿਰ ਕਿਸ ਤਰ੍ਹਾਂ ਕਿ ਹੁਣ ਚੇਤਾ ਕਰਾਉਂਦੇ ਰਹੋਗੇ ਵੀ ਜਾ ਕੇ ਲਾਟਰੀ ਪਾਓ, ਟਾਈਮ ਹੋ ਗਿਆ? ਨਹੀਂ ਬਸ ਹੁਣ ਆਪਣਾ ਬਸ ਬੱਚਿਆਂ ਦਾ ਦੇਖਾਂਗੇ ਕਿੱਧਰ ਇਨਵੈਸਟਮੈਂਟ ਕਰਨੀ ਉੱਧਰ ਦੇਖਾਂਗੇ। ਰਿਐਕਸ਼ਨ ਕੀ ਸੀ ਤੁਹਾਡਾ ਜਦੋਂ ਪਤਾ ਲੱਗਾ ਕਿ ਲਾਟਰੀ ਨਿਕਲ ਆਈ, 1 ਕਰੋੜ ਦਾ ਇਨਾਮ ਨਿਕਲ ਆਇਆ? ਬਸ ਯਕੀਨ ਨਹੀਂ ਸੀ ਹੋ ਰਿਹਾ, ਰਿਐਕਸ਼ਨ ਤਾਂ ਕੁਛ ਵੀ ਨਹੀਂ ਸੀਗਾ, ਯਕੀਨ ਨਹੀਂ ਹੋ ਰਿਹਾ ਸੀ ਸੱਚ ਹੈ ਇਹ ਨਿਕਲੀ ਹੈ। ਫਿਰ ਬਾਅਦ 'ਚ ਜਿਹੜੇ ਸੰਜੇ ਭਾਅ ਜੀ ਆਏ ਨੇ ਉਹਨਾਂ ਨੇ ਦੱਸਿਆ ਕਿ ਵਾਕਈ ਸਹੀ ਹੈ। ਆਪਣੀ ਲਿਸਟ ਦੇ ਦਿੱਤੀ, ਕਿਉਂਕਿ ਪਤਨੀਆਂ ਤਕਰੀਬਨ ਲਿਸਟ ਦੇ ਦਿੰਦੀਆਂ ਨੇ ਕਿ ਮੈਨੂੰ ਇਹ ਸਮਾਨ ਚਾਹੀਦਾ, ਬਾਜ਼ਾਰ ਚੱਲੇ ਹੋਇਆ ਲੈ ਆਓ, ਹੁਣ ਤਾਂ ਪੈਸੇ ਆ ਗਏ ਕਰੋੜਾਂ ਰੁਪਏ। ਲਿਸਟ ਅਸੀਂ ਸ਼ੁਰੂ ਤੋਂ ਹੀ ਨਹੀਂ ਰੱਖੀ ਹੈਗੀ, ਜੋ ਹੈ ਖੁਆਇਸ਼ ਤਾਂ ਹੋਏ, ਕੋਈ ਖੁਆਇਸ਼ ਤਾਂ ਹੋਏਗੀ ਨਾ, ਜਿਹੜੀ ਦੱਬੀ ਰਹਿ ਗਈ ਹੋਵੇ, ਜਿਹੜੀ ਚਾਹੁੰਦੇ ਹੋਵੇ ਕਿ ਮੰਗੇ ਸਭ ਕੁਛ ਦੇ ਦਿੱਤਾ ਸੀ ਉਹਨਾਂ ਨੇ, ਪਹਿਲਾਂ ਸਭ ਕੁਛ ਦੇ ਦਿੱਤਾ ਉਹਨਾਂ ਨੇ, ਕੋਈ ਜ਼ਰੂਰਤ ਹੀ ਨਹੀਂ ਕਿਸੇ ਚੀਜ਼ ਦੀ। ਬਸ ਜੋ ਜ਼ਰੂਰਤਾਂ ਘਰ ਦੀਆਂ ਬੱਚੇ ਦੀਆਂ ਉਹ ਪੂਰੀਆਂ ਕਰਨਗੇ, ਆਪਣਾ ਦੇਖਣਗੇ ਕਿਸ ਤਰ੍ਹਾਂ ਕਰਨਾ ਅੱਗੇ। ਸੁਨੀਲ ਡੋਗਰਾ ਜੀ ਦਾ ਪਰਿਵਾਰ ਤਾਂ ਕਾਫੀ ਖੁਸ਼ ਹੈ, ਕਿਉਂਕਿ ਰੱਬ ਨੇ ਸਫਲ ਪਾਰ ਕੇ ਦੇ ਦਿੱਤਾ, ਜਿਸ ਦੀ ਆਸ ਨਹੀਂ ਸੀ ਉਹ ਵੀ ਆਸ ਪੂਰੀ ਹੋ ਗਈ, ਸਵੇਰੇ ਟਿਕਟ ਪਾਈ ਅਤੇ ਸ਼ਾਮ ਨੂੰ ਕਰੋੜਪਤੀ ਹੋ ਗਏ। ਪਰ ਇਹ ਸਾਰੇ ਚੱਕਰ ਦੇ ਵਿੱਚ ਇੱਕ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਸਭ ਤੋਂ ਵੱਡੀ, ਇਮਾਨਦਾਰੀ ਦੀ, ਕਿਉਂਕਿ ਕਹਿੰਦੇ ਨੇ ਕਿ ਇਹ ਲੋਟਰੀ ਦੀ ਟਿਕਟ ਜਿਸ ਦੇ ਹੱਥ 'ਚ ਹੋਵੇ ਉਹੀ ਮਾਲਕ ਹੁੰਦਾ ਹੈ, ਤਾਂ ਇਹਨਾਂ ਦੀ ਇਹ ਲੋਟਰੀ ਦੀ ਟਿਕਟ ਲੋਟਰੀ ਏਜੰਸੀ ਵਾਲਿਆਂ ਕੋਲ ਹੀ ਪਈ ਰਹੀ, ਤਾਂ ਉਹਨਾਂ ਨੇ ਹੀ ਇਹਨਾਂ ਨੂੰ ਫੋਨ ਕਰਕੇ ਦੱਸਿਆ ਕਿ ਤੁਹਾਡੀ 1 ਕਰੋੜ ਦੀ ਲੋਟਰੀ ਨਿਕਲੀ ਹੈ। ਇਮਾਨਦਾਰੀ ਦਾ ਸਬੂਤ ਜ਼ਰੂਰ ਇੱਥੇ ਮਿਲਦਾ, 1 ਕਰੋੜ ਕੋਈ ਛੋਟੀ ਰਕਮ ਨਹੀਂ ਹੁੰਦੀ, ਬਹੁਤ ਵੱਡੀ ਰਕਮ ਹੁੰਦੀ ਹੈ। ਅਗਰ ਲੋਟਰੀ ਏਜੰਸੀ ਵਾਲੇ ਨਾਮ ਹੀ ਦੱਸਦੇ ਤਾਂ ਡੋਗਰਾ ਜੀ ਨੂੰ ਪਤਾ ਵੀ ਨਹੀਂ ਸੀ ਲੱਗਣਾ। ਸਾਡੇ ਨਾਲ ਮੌਜੂਦ ਨੇ ਏਜੰਸੀ ਦੇ ਮਾਲਕ ਵੀ, ਜਿਨ੍ਹਾਂ ਕੋਲ ਲੋਟਰੀ ਖਰੀਦੀ ਗਈ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੁੰਦੇ ਹੋ, ਜਦੋਂ ਲੋਟਰੀ ਨਿਕਲ ਆਈ ਅਤੇ ਲੋਟਰੀ ਤੁਹਾਡੇ ਕੋਲ ਪਈ ਸੀ, ਕਹਿੰਦੇ ਨੇ ਕਿ ਲੋਟਰੀ ਜਿਹਦੇ ਕੋਲ ਹੁੰਦੀ ਹੈ ਉਹੀ ਮਾਲਕ ਹੁੰਦਾ, ਦਿਮਾਗ 'ਚ ਨਹੀਂ ਕਦੀ ਆਇਆ ਕਿ 1 ਕਰੋੜ ਦੀ ਲਾਟਰੀ ਨਿਕਲੀ ਹੈ, ਕਿਹੜਾ ਉਹਨਾਂ ਨੂੰ ਪਤਾ ਲੱਗਣਾ ਜਾਂ ਸਾਂਭ ਲਈਏ ਆਪਣੇ? ਨਹੀਂ ਨਹੀਂ, ਇਸ ਤਰ੍ਹਾਂ ਕਦੀ ਦਿਮਾਗ 'ਚ ਆਇਆ ਨਹੀਂ, ਬਿਲਕੁਲ ਨਹੀਂ ਆਇਆ। ਜਦੋਂ 1 ਕਰੋੜ ਦੀ ਨਾਮ ਨਿਕਲੀ ਹੈ, ਮੈਨੂੰ ਭਰੋਡ ਇੰਟਰਪ੍ਰਾਈਜ਼ ਲੁਧਿਆਣੇ ਫੋਨ ਆਇਆ ਅਤੇ ਮੈਂ ਚੈੱਕ ਕੀਤਾ, ਚੈੱਕ ਕਰਕੇ ਆਪਣੇ ਬੇਟੇ ਨੂੰ ਫੋਨ ਕੀਤਾ, ਉਹਨਾਂ ਕਿਹਾ ਵੀ 81104 ਨੰਬਰ ਆ, ਉਹੀ ਦੇਖਿਆ ਜੀ ਅਸੀਂ, ਅਤੇ ਇਹਨਾਂ ਨੇ ਗੂਗਲ ਪੇ ਸਾਨੂੰ ਪੇਮੈਂਟ ਪਵਾਈ ਦੀ 150 ਰੁਪਈਆ, ਵਟਸਐਪ 'ਤੇ ਟਿਕਟ ਇਹਨਾਂ ਨੂੰ ਕੀਤੀ ਹੈ, ਫਿਰ ਇਹਨਾਂ ਨੂੰ ਕਾਲ ਕੀਤੀ ਹੈ, ਕਾਲ ਕਰਕੇ ਇਹਨਾਂ ਨੂੰ ਘਰ ਬੁਲਾਇਆ, ਘਰ ਬੁਲਾ ਕੇ ਇਹਨਾਂ ਨੇ 1 ਟਿਕਟ ਦੇ ਦਿੱਤੀ, ਉਹਨਾਂ ਕਿਹਾ ਤੁਹਾਡਾ ਪ੍ਰਾਈਜ਼ ਲੱਗਾ 1 ਕਰੋੜ ਦਾ ਟਿਕਟ ਤੁਹਾਡੀ। ਕਦੀ ਪਹਿਲਾਂ ਵੀ, ਕਿਉਂਕਿ ਤੁਸੀਂ ਕੰਮ ਕਰਦੇ ਹੋ, ਸਭ ਤੋਂ ਪਹਿਲਾਂ ਤਾਂ ਇਹ ਦੱਸੋਗੇ ਕਿੰਨੀ ਦੇਰ ਤੋਂ ਇਹ ਕੰਮ ਕਰ? ਕੰਮ ਕਰਦਿਆਂ ਤਾਂ ਮੈਨੂੰ ਕੋਈ 30-35 ਸਾਲ ਹੋ ਗਏ ਜੀ। 30-35 ਸਾਲ ਦੇ ਵਿੱਚ ਪਹਿਲਾਂ ਵੀ ਕਦੀ ਕੋਈ ਕਰੋੜ ਦਾ ਇਨਾਮ ਲੱਗਾ ਜਾਂ ਪਹਿਲਾਂ 1 ਕਰੋੜ ਦਾ ਇਨਾਮ? ਨਹੀਂ, ਪਹਿਲੋਂ ਲੱਗਾ ਸੀ 2012 'ਚ 1 ਕਰੋੜ ਦਾ ਸਾਡੇ ਕੋਲ ਵਿਸਾਖੀ ਬੰਪਰ ਦਾ, ਉਹ ਧਾਰੀਵਾਲ ਟਿਕਟ ਗਈ ਸੀ। ਉਸ ਤੋਂ ਬਾਅਦ 2015 'ਚ ਲੱਗਾ 1 ਕਰੋੜ ਦਾ, ਉਹ ਗੁਰਦਾਸਪੁਰ ਕੜੀ ਚੌਲ ਵੇਚਦਾ ਸੀ ਉਹਦਾ ਪਿਓ ਲੜਕੀ ਦਾ, ਉਹਨਾਂ ਕੋਲ ਗਈ ਹੈ। ਉਸ ਤੋਂ ਬਾਅਦ ਸਾਡੇ ਕੋਲ 2019 'ਚ ਲੱਗਾ 1.5 ਕਰੋੜ ਦਾ ਨਾਮ ਸਾਵਨ ਬੰਪਰ ਦਾ, ਉਹ ਦਰਗਾਹਬਾਦ ਪਿੰਡ ਕੋਟਰੀ ਲਾਗੇ, ਉਹ ਮੀਆਂ ਬੀਬੀ PGI 'ਚ ਨੌਕਰੀ ਕਰਦੇ ਆ, ਉਦੋਂ ਵੀ ਲੱਗਾ ਸੀ। ਇਹ ਚੌਥਾ ਨਾਮ ਸਾਡੇ ਕੋਲ ਲੱਗਾ 1 ਕਰੋੜ ਰੁਪਏ ਦਾ। ਇਹਦੇ ਵਿੱਚ ਤਾਂ ਜਿਹੜਾ ਕੋਈ ਵੀ ਗਵਰਨਮੈਂਟ ਦਾ ਟੈਕਸ ਹੁੰਦਾ ਉਹ ਕੱਟ ਕੇ ਇਹਨਾਂ ਨੂੰ ਪੈਸੇ ਮਿਲਣਗੇ, ਤੁਹਾਨੂੰ ਵੀ ਕੋਈ ਏਜੰਸੀ ਨੂੰ ਵੀ ਕੋਈ ਇਹਦੇ ਵਿੱਚ ਕਮਿਸ਼ਨ ਜਾਂ ਕੋਈ ਇਨਾਮ ਮਿਲਦਾ? ਹਾਂਜੀ, ਸਾਡਾ ਪ੍ਰੋਸੀਜਰ ਹੁੰਦਾ ਜੀ, ਇਹ ਤਾਂ ਮਗਰ ਲਿਖਿਆ ਹੋਇਆ ਸਾਡਾ 1 ਲੱਖ ਰੁਪਈਆ ਸਾਡਾ ਇਹਦੇ ਵਿੱਚ ਹੈਗਾ, 30% ਕੱਟ ਲੈਣਾ ਗੌਰਮੈਂਟ ਨੇ, 70,000 ਰੁਪਇਆ ਸਾਨੂੰ ਮਿਲਣਾ ਜੀ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ 1,70,000 ਰੁਪਏ ਦੇ ਲਈ ਵੀ ਇਹਨਾਂ ਨੇ ਆਪਣੀ ਇਮਾਨਦਾਰੀ ਜਿਹੜੀ ਹੈ ਉਹ ਕਾਇਮ ਰੱਖੀ। ਜੇ ਚਾਹੁੰਦੇ ਤਾਂ 1.5 ਕਰੋੜ ਦੇ ਮਾਲਕ ਵੀ ਬਣ ਸਕਦੇ ਸਨ, ਪਰ ਕੇਵਲ ਅਤੇ ਕੇਵਲ ਸ਼ੁਕਰਾਨਾ ਕੀਤਾ ਉਸ ਪਰਮਾਤਮਾ ਦਾ। ਅਤੇ ਸਿਰਫ ਕਹਿੰਦੇ ਨੇ ਕਿ ਜਿੱਦਾਂ ਮਨ 'ਚ ਆਸ ਹੁੰਦੀ ਹੈ ਕਿ ਹੋਰ ਵੀ ਕਿਸੇ ਦਾ ਇਨਾਮ ਨਿਕਲੇਗਾ, ਸਾਨੂੰ ਇਨਾਮ ਆਏਗਾ, ਉਸ 70,000 ਦੇ ਉੱਤੇ ਹੀ ਸਿਰਫ ਆਸ ਲਗਾ ਕੇ ਇਹਨਾਂ ਨੇ ਆਪਣੀ ਇਮਾਨਦਾਰੀ ਪੂਰੀ ਕੀਤੀ। ਤਾਂ ਕਿਤਨਾ ਕਿਤੇ ਪਰਮਾਤਮਾ ਦਾ ਕੁਛ ਪਤਾ ਨਹੀਂ ਹੁੰਦਾ ਕਿ ਕਿਹਨੂੰ ਕਿੱਥੇ ਕਿਵੇਂ ਦੇ ਦੇਵੇ। ਉਸ ਦੀ ਤਾਜ਼ਾ ਮਿਸਾਲ ਅੱਜ ਬਟਾਲਾ ਧਰਮਪੁਰਾ ਕਲੋਨੀ ਦੇ ਵਿੱਚ ਸੁਨੀਲ ਡੋਗਰਾ ਦੇ ਘਰ 'ਚ ਦੇਖਣ ਨੂੰ ਮਿਲੀ ਹੈ, ਜਿਨ੍ਹਾਂ ਨੇ ਸਵੇਰੇ ਲਾਟਰੀ ਖਰੀਦੀ ਅਤੇ ਸ਼ਾਮ ਨੂੰ ਕਰੋੜਪਤੀ ਹੋ ਗਏ।